Euzu billahi mineşşeytanirracim. Bismillahirrahmanirrahim. Hazaron, lakhon, karoron darud Nabi akhir zama Ahmed-i Mujtaba Hazret Muhammed-i Mustafa ve tayyitu sana sallallahu aleyhi ve aleyhi ve sellem par aur aapki aal par. میں اپنے تمام دیکھنے والے چاہنے والے تمام اہل شوق پاکستان اہل شوق پنجاب اور بالعموم شہر اقبال سیالکوٹ سے تعلق رکھنے والے جتنے بھی شوقین حضرات ہیں دوستو سرزمین سیالکوٹ سے براہ راست آپ کی خدمت میں حاضر ہوں اور سلام پیش کرتا ہوں دوستو آپ میرے جس شخصیت کو دیکھ رہے ہیں استاد صلاح الدین نک نیم ان کا شہر انمول گروپ کی سرپرستی بھی انہی کے پاس ہے اور حالیہ اسوج 2023 میں آپ نے دیکھا کہ ملک رات عوان کی چھت سے ہوتے ہوئے ہم معمارہ ملکہ وہاں سے ہوتے ہوئے خلیفہ حسن کی چھت سے تھوڑی دیر پہلے ہم یہاں پہنچے ہیں تو دوستو حالیہ اسوج 2023 کی اگر میں سیالکوٹ کے پوائنٹ ٹیبل کی بات کروں تو انمول گروپ نے بڑی نمایاں کامیابیاں جو ہیں وہ اپنے نام سمیٹی ہیں یہ جس چھت پہ ہم بیٹھے ہوئے ہیں استاد صلاح الدین شہریہ چھت جو تھی انمول گروپ کے صدر بھی ہیں استاد راجہ باو مدثر صاحب آج بڑے عرصے بعد ان سے بھی ملاقات ہو رہی ہے تو دوستو میں سمجھتا ہوں کہ کامیابیاں جو ہیں وہ ایسے حاصل نہیں کی جا سکتی جب تک آپ اس معیار پہ محنت نہ کریں سرمایہ نہ خرچ کریں وقت نہ ان کو دیں تو آئیے صلاح الدین شہریہ کو بھی میں مبارکباد پیش کرتا ہوں راجہ صاحب کو بھی اور بھی ان کے دوست احباب یہاں تشریف فرمائیں کہ حالیہ اسوج میں انہوں نے خصوصی طور پر خلیفہ ملک حسن کی چھت کی اگر بات کی جائے تو لا تعداد کامیابیاں اس چھت نے اپنے نام سمیٹی سپنا کبوتر بھی آپ نے دیکھا تو آئیے راجہ صاحب سے کچھ چند باتیں کرتے ہوئے تو پھر ہم آپ کو کیونکہ اندھیرا ہونے والا ہے پہلے آپ شوق کریں انشاءاللہ باقی باتیں پھر بعد میں ہوں گی السلام علیکم وعلیکم السلام کیا حال ہے آپ کے اللہ کا شکر آپ سنائیں پنجابی میں بات کریں اردو میں میں پنجابی جی کروں گا پنجابی جی کریے تو دوستو بڑا ایک درینہ ساتھ انمول گروپ سے اور میں سمجھتا ہوں کہ میں نے آگے بھی خلیفہ ملک حسن کی چھت پہ بات کی کہ موجودہ جو دور ہے جس دور سے ہم گزر رہے ہیں میں سمجھتا ہوں مخلص اچھے پیار کرنے والے دوستوں کا ساتھ یہ اللہ تبارک و تعالیٰ کی خاص نعمت ہے اور استاد صلاح الدین شہریہ کو یہ نعمت میسر ہے وہ استاد ملک رات عوان کی صورت میں ہو خلیفہ ملک حسن عوان کی صورت میں ہو استاد راجہ باو مدثر کی صورت میں ہو شیخ جیسان صاحب یہاں بیٹھے ہوئے ہیں اور بھی ان کے بہت سارے شاگرد طارک بٹی صاحب ہیں اور خصوصی طور پہ آپ نے دیکھا کہ ابھی تھوڑی دیر پہلے میں اپنی وال پہ ایک پوسٹ دیکھ رہا تھا کہ دمام سے انمول گروپ نے وہاں بھی شاید جٹ ہیں شاید جٹ نے عالیہ ندیم جٹ ساری ندیم جٹ نے وہ بھی شاگرد ہیں استاد صلاح الدین شہریہ کے وہاں بھی انہوں نے اپنی کامیابیوں کے جھنڈے گاڑے تو ہمیں نے خوشی کے اس موقع پر راجہ صاحب کو استاد صلاح الدین شہریہ کو ان کے فرزند بھی ہیں جو ان کی باغ ڈور جو ہے میں نے اس سے پہلے بھی آپ کو ایک دفعہ بتایا تھا کہ اللہ پاک انہیں عمر خضری عطا کریں آئندہ آنے والے دنوں میں انمول گروپ کی سرپرستی جو ہے اس کی باغ ڈور ان کے فرزند ہیں چھوٹے کینا ہے چھوٹے دا احمد رضا وہ کر رہے ہیں وہ یہاں موجود ہیں راجہ صاحب بہت بہت مبارک ہو کیا آدمی عالیہ اسوج میں آپ کی کارکردگی رہی ہے کوئی تھوڑی سی روشنی ڈالیں دوستوں کو بتائیں لالا جی ساڑھیاں ماشاءاللہ ٹھائی کرانا بازیاں تیہ سن اسی ایک بازی آ رہے ہیں باقی ماشاءاللہ اسی ساری ون کی تیہ نے تی او دے بعد ستارہ کپ سن ساڑھے جڑے سن ٹورنامنٹ دے پنجاب کپ بھی سن سارے سیالکوٹ بھی کپ سن تی ماشاءاللہ سارے جو سن نام کھڑے ہیں کہ ہیں جو تیسری پوزیشن ہے کسی چوتھی ہے کسی پنجمی ہے ماشاءاللہ بڑی اچھی کارکردگی رہی ہے ساڑھے تقریباً سارے شاگرد جن بھی اپنا سیالکوٹ سے آئے ہیں ماشاءاللہ سب کی بڑی اچھی کارکردگی رہی ہے سارے نے ون کیتا ہے تہنوں بہت بہت مبارک ہو مبارک موقع تے ہاں جی بڑے عرصے بعد آج ملاقات بھی ہوئی ہے منو حال علی بھی تقریب یاد ہے ایک وزٹ بھی بڑا براڈ سی وہ بھی منو یاد ہے بالکل بس کم ٹائم دی چیٹنگ کاروبار دے وچ ذرا مصروف رہی دے اور بعد ایتھے بھی آ کے ٹائم دینا پیندا ہے تے انشاءاللہ کوشش کری دی کہ ایتھے اپنے شوق نوں جڑا نہ ٹائم دتا جاوے تے انشاءاللہ جدوں بھی موقع ملدا ہے اسی ادھو آ جاندے ہیں
ਤੇ ਹਾਂ ਕਰੋ ਗੱਲ ਹਾਂ ਤੇ ਮਾਸ਼ਾਅੱਲਾ ਜੀ ਸਾਡੀ ਛੱਤ ਤੇ ਇਸ ਟਾਈਮ ਜਿਹੜੇ ਅਸੀਂ ਜਿੰਨੀਆਂ ਬਾਜ਼ੀਆਂ ਪਿੰਡ ਕੀਤੀਆਂ ਨੇ ਜਾਂ ਕਾਫੀ ਪਿੰਡ ਕੀਤੇ ਨੇ ਉਹਨਾਂ ਵਿੱਚ ਸਾਡੇ ਦੋਸਤਾਂ ਸ਼ਗੀਰਦਾਂ ਦਾ ਬੜਾ ਥਾਂ ਤੇ ਬਹੁਤ ਦੁਆਵਾਂ ਸਨ ਨਾਲ ਸਾਰੇ ਸ਼ਗੀਰਦਾਂ ਦੀਆਂ ਤੇ ਅਸੀਂ ਉਹਨਾਂ ਨੂੰ ਵੀ ਮੁਬਾਰਕਬਾਦ ਆਪਣੇ ਸ਼ਗੀਰਦਾਂ ਨੂੰ ਦਿੰਦੇ ਹਾਂ ਕਿ ਜਿਹਨਾਂ ਨੇ ਸਾਡੇ ਨਾਲ ਅੱਛਾ ਤਾਵਨ ਕੀਤਾ ਔਰ ਅੱਛੇ ਤੁਹਾਡੇ ਨਾਲ ਚੱਲੇ ਨੇ ਤੇ ਮਾਸ਼ਾਅੱਲਾ ਬਹੁਤ ਅੱਛਾ ਸ਼ੌਕ ਹੋਇਆ ਵੇਖਣ ਨੂੰ ਮਿਲਿਆ ਕਿ ਪਤਾ ਚੱਲਿਆ ਕਿ ਸਿਆਲਕੋਟ 'ਚ ਇੱਕ ਅਨਮੋਲ ਗਰੁੱਪ ਹੈ ਵੇ ਮਾਸ਼ਾਅੱਲਾ ਜੀ ਬੜੀ ਮੈਂ ਸਮਝਦਾ ਬੜੀ ਨੁਮਾਇਆ ਕਾਮਯਾਬੀਆਂ ਨੇ ਬਹੁਤ ਸਾਰੀਆਂ ਕਾਮਯਾਬੀਆਂ ਅਨਮੋਲ ਗਰੁੱਪ ਨੇ ਆਪਣੇ ਨਾਂ ਸਮੇਟੀਆਂ ਨੇ ਤੇ ਅਹਿਮਦ ਰਜ਼ਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਕੁਝ ਇਹਨਾਂ ਦੀਆਂ ਗੱਲਾਂ ਵੀ ਕਰ ਅਸੀਂ ਤੇ ਅਹਿਮਦ ਰਜ਼ਾ ਮਾਸ਼ਾਅੱਲਾ ਜੀ ਬਹੁਤ ਅੱਛਾ ਬੱਚਾ ਅਹਿਮਦ ਬਹੁਤ ਅੱਛਾ ਬੱਚਾ ਜੀ ਮਾਸ਼ਾਅੱਲਾ ਬਹੁਤ ਮਿਹਨਤ ਕਰਦਾ ਔਰ ਸਾਰੀਆਂ ਜਿੰਨੀਆਂ ਵੀ ਕਾਮਯਾਬੀ ਜੀ ਦੀਆਂ ਕੁਆਲਿਟੀਆਂ ਨੇ ਉਹ ਸਾਰੀਆਂ ਅਹਿਮਦ ਨੇ ਜਨਾਬ ਅਹਿਮਦ ਕੀ ਹਾਲ ਹੈ ਆਪਕੇ ਹਾਂਜੀ ਅਹਿਮਦ ਕੀ ਹਾਲ ਹੈ ਜੀ ਠੀਕ ਬੈਠੋ ਬੈਠੋ ਬੜੀ ਮਾਰ ਕੀ ਹਾਲ ਹੈ ਆਪਕੇ ਜੀ ਠੀਕ ਠਾਕ ਪੰਜਾਬੀ ਉੱਚਾ ਬੋਲਣਾ ਉੱਚਾ ਬੋਲ ਹਾਂਜੀ ਠੀਕ ਠਾਕ ਪਹਿਲੇ ਤੇ ਯਾਰ ਤੈਨੂੰ ਬਹੁਤ ਬਹੁਤ ਮੁਬਾਰਕ ਹੈ ਮੁਬਾਰਕ ਮੈਂ ਸਮਝਦਾ ਇਹਨਾਂ ਕਾਮਯਾਬੀਆਂ ਦਾ ਸਿਹਰਾ ਜਿਹੜਾ ਮਿਹਨਤ ਕਰਨ ਵਾਲੇ ਲੋਕਾਂ ਨੇ ਸਾਰੇ ਅਹਿਮਦ ਕਿਸ ਤਰ੍ਹਾਂ ਦੇਖਣਾ ਯਾਰ ਤੂੰ ਬੜੀ ਛੋਟੀ ਜਿਹੀ ਉਮਰ ਵਿੱਚ ਆਪਣੇ ਸ਼ੌਕ ਵਿੱਚ ਤੂੰ ਆਪਣੇ ਵਾਲਦ ਦੀ ਰਾਨੁਮਾਈ ਸਿਲਸਿਲਾ ਕਰ ਰਿਹਾ ਕਿੰਨੀ ਮਿਹਨਤ ਕਰਨੀ ਪੈਂਦੀ ਜ਼ਰਾ ਲੋਕਾਂ ਨੂੰ ਦੱਸ ਇਹ ਤੇ ਨਹੀਂ ਕਬੂਤਰਾਂ ਨੂੰ ਅੱਛੇ ਬੰਨ ਲਓ ਤੇ ਤੁਸੀਂ ਉਡਾ ਲਓ ਤੇ ਕਬੂਤਰ ਉੱਡ ਜਾਂਦੇ ਨੇ ਬਸ ਮਿਹਨਤ ਹੀ ਕਰਨੀ ਪੈਂਦੀ ਹੈ ਮਿਹਨਤ ਕਰੋਗੇ ਤਾਂ ਕੁਛ ਮਿਲੇਗਾ ਕਿਸ ਤਰ੍ਹਾਂ ਦੀ ਮਿਹਨਤ ਬਸ ਜਿੰਨੀ ਕੁ ਜਿਹੜਾ ਜ਼ਿਆਦਾ ਮਿਹਨਤ ਕਰੇਗਾ ਉਹਨੂੰ ਜ਼ਿਆਦਾ ਫਲ ਮਿਲੇਗਾ ਮਿਹਨਤ ਤਾਂ ਕਰਦੇ ਨੇ ਪਰ ਕਿਸ ਤਰ੍ਹਾਂ ਫੁੱਟਬਾਲਰ ਹੈ ਉਹਨੂੰ ਦੋ ਟਾਈਮ ਉਹਨੂੰ ਚਾਹੀਦਾ ਕਿ ਉਹ ਗਰਾਊਂਡ 'ਚ ਜਾਏ ਸੁਬਹਾ ਵਰਜਿਸ਼ ਕਰੇ ਪਿਛਲੇ ਟਾਈਮ ਜਾ ਕੇ ਫੁੱਟਬਾਲ ਦੀ ਕਬੂਤਰੋਂ ਕੇ ਹਵਾਲੇ ਸੀ ਜ਼ਿਆਦਾ ਹੋਤੀ ਹੈ ਮੈਂ ਸਮਝਦਾ ਹੂੰ ਕਿ ਵਕਤ ਕੀ ਕਮੀ ਕੋ ਮਲੂਜ਼ ਖਾਤਰ ਰੱਖਤੇ ਹੋਏ ਮੈਂ ਅਹਿਮਦ ਸੇ ਗੁਜ਼ਾਰਿਸ਼ ਕਰੂੰਗਾ ਕਿ ਉਨਕਾ ਯੇ ਜੋ ਅਸਵਜ 2023 ਕਾ ਉੜਨੇ ਵਾਲਾ ਸਕਾਟ ਥਾ ਉਸਕਾ ਵੋ ਆਪਕੋ ਸ਼ੌਕ ਕਰਵਾਏਂਗੇ ਸਾਥ ਸਾਥ ਬਤਾਤੇ ਵੀ ਜਾਏਂਗੇ ਉਨ ਕਬੂਤਰੋਂ ਕਾ ਯੇ ਫਲਾਂ ਕਬੂਤਰ ਹੈ ਫਲਾਂ ਟਾਈਮ ਪੇ ਯੇ ਬੈਠਤਾ ਰਹੇ ਤੋ ਮੈਂ ਉਸਸੇ ਗੁਜ਼ਾਰਿਸ਼ ਕਰੂੰਗਾ ਕਿ ਉਹ ਮੇਰੇ ਕੈਮਰਾਮੈਨ ਕੋ ਸਾਥ ਲੈ ਕੇ ਜਾਏ ਔਰ ਆਪਕੋ ਉਨ ਪਰਿੰਦੋਂ ਕਾ ਉਨ ਕਬੂਤਰੋਂ ਕਾ ਆਪਕੋ ਸ਼ੌਕ ਕਰਵਾਏਂ ਜਿਨ੍ਹਾਂ ਨੇ ਹਾਲੀਆ ਅਸਵਜ 2023 ਮੈਂ ਬੜਾ ਸ਼ਾਨਦਾਰ ਪਰਫਾਰਮ ਕੀਆ ਜੀ ਰਾਜਾ ਸਾਹਿਬ ਕੁਛ ਕਹਿਣਾ ਚਾਹੀਦਾ ਹਾਂਜੀ ਮੈਂ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਪੁੱਛ ਰਹੇ ਹੋ ਅਹਿਮਦ ਨੂੰ ਕਿ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਇਹ ਬੱਚਾ ਇੰਨੀ ਕੁ ਮਿਹਨਤ ਕਰਦਾ ਕਿ ਸਾਡੀ ਸੋਚ ਉਸ ਤੱਕ ਨਹੀਂ ਜਾਂਦੀ ਹਰ ਰੋਜ਼ ਸੁਬਹ ਆਉਂਦਾ ਅਤੇ ਸ਼ਾਮ ਨੂੰ ਜਾਂਦਾ ਅਤੇ ਦੇਖੋ ਕਿ ਇਹਨੇ ਇੱਕ ਦਿਨ ਵੀ ਰੈਸਟ ਨਹੀਂ ਕਰਨੀ ਕਿ ਜਿੰਨੀ ਤੱਕ ਬਾਜ਼ੀਆਂ ਨਾ ਜਿੱਥੇ ਤੋਂ ਉਹਨੂੰ ਮੌਸਮ ਮਿਲ ਗਿਆ ਉਹਨੇ ਰੈਸਟ ਨਹੀਂ ਕਰਨੀ ਹੁਣ ਵੀ ਦੇਖੋ ਅੱਜ ਜੂਨ ਦੀਆਂ ਬਾਜ਼ੀਆਂ ਖਤਮ ਹੋਈਆਂ ਨੇ ਉਹ ਆਪਣੀ ਕਬੂਤਰਾਂ ਦੀ ਤਵੱਜੋ ਪੂਰੀ ਦੇ ਰਿਹਾ ਕਬੂਤਰ ਸਰਦਾਨਾ ਦੇਖੋ ਹੁਣ ਵੀ ਸਾਡੇ 10-12 ਕਬੂਤਰ ਬੈਠ ਰਹੇ ਨੇ ਉੱਠੇ ਨੇ ਹਾਂਜੀ ਉੱਡਦੇ ਨੇ ਪਏ ਅਤੇ ਐਵਰੀ ਡੇ ਆਈ ਸਾਡੀ ਟੀਮ ਨੇ ਕਿ ਰੋਜ਼ਾਨਾ ਆ ਕੇ ਕਬੂਤਰ ਨੂੰ ਛੱਡੇ ਨੇ ਸ਼ਾਮ ਤੱਕ ਕਬੂਤਰ ਉਹਨਾਂ ਨੂੰ ਆਪਾਂ ਬਿਠਾ ਕੇ ਅਤੇ ਉਹਨਾਂ ਨੂੰ ਸਾਂਭ ਕੇ ਅਤੇ ਫਿਰ ਉਹਨੇ ਘਰ ਜਾਣਾ ਮਾਸ਼ਾਅੱਲਾ ਬਹੁਤ ਮਿਹਨਤ ਕਰਦਾ ਬੱਚਾ ਜੀ ਸਾਰਾ ਸ਼ੌਕ ਇਸ ਮੁੰਡੇ ਸਿਰ ਤੇ ਸਾਡਾ ਜ਼ਬਰਦਸਤ ਅਸੀਂ ਇਹਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਔਰ ਇਹਨੂੰ ਸ਼ਾਬਾਸ਼ ਵੀ ਦਿੰਦੇ ਹਾਂ ਕਿ ਇਸ ਬੰਦੇ ਨੇ ਬੱਚੇ ਨੇ ਬਹੁਤ ਮਿਹਨਤ ਕੀਤੀ ਹੈ ਜੂਨ ਦਾ ਛੱਤ ਤੇ ਆਇਆ ਦਾ ਅਤੇ ਮਾਸ਼ਾਅੱਲਾ ਸਾਡੀਆਂ ਕਾਮਯਾਬੀ ਕਾਮਯਾਬੀਆਂ ਨੇ ਤੋ ਦੋਸਤੋ ਔਰ ਵੀ ਦੋਸਤ ਹੈ ਬਾਬ ਸੁਬਹਾ ਵੀ ਇਨ ਚਿਹਰੋਂ ਸੇ ਮੁਲਾਕਾਤ ਹੋਈ ਹੈ ਉਹ ਯਹਾਂ ਤਸ਼ਰੀਫ ਫਰਮਾ ਹੈ ਉਹ ਬੈਠੇ ਹੋਏ ਹੈ ਇਸੀ ਤਰ੍ਹਾਂ ਅਹਿਮਦ ਰਜ਼ਾ ਕਾ ਕਹਿ ਰਹੇ ਹੈ ਰਾਜਾ ਮੁਦੱਸਰ ਸਾਹਿਬ ਇਹ ਬਤਾ ਰਹੇ ਹੈ ਕਿ ਆਪ ਦੇਖੇ ਦੋਸਤੋ ਕਿ ਮਿਹਨਤ ਕਿਤਨੀ ਕਰਨੀ ਪੜਤੀ ਹੈ ਘਰ ਇਨਕਾ ਗੋਦਪੁਰ ਹੈ ਔਰ ਯਹਾਂ ਯੇ ਬਿਆਬਾਨ ਜੰਗਲ ਇਸਕੋ ਇਹਨੇ ਯਹਾਂ ਮੰਗਲ ਬਣਾਇਆ ਇਸਕੇ ਸਾਥ ਸਾਥ ਇੱਕ ਹੋਰ ਪੁਰਾਣਾ ਨਾਮ ਵੀ ਹੈ ਸ਼ਹਿਰ ਸਿਆਲਕੋਟ ਕਾ ਮੈਂ ਥੋੜ੍ਹੀ ਦੇਰ ਪਹਿਲੇ ਆਪ ਦੀ ਰਿਕਾਰਡ ਯੇ ਬਾਤ ਕਰ ਰਹਾ ਥਾ ਸਜਾਦ ਬੱਟੀ ਯੇ ਮੇਰਾ ਕੈਮਰਾਮੈਨ ਅਗਰ ਆਪਕੋ ਦਿਖਾਏ ਤੋ ਯੇ ਪੈਰਲਲ ਆਗੇ ਯੇ ਨੀਲੇ ਜਾਲੋ ਮੇਂ ਯੇ ਛੱਤ ਹੈ ਥੋੜ੍ਹਾ ਜਿਹਾ ਅੱਗੇ ਚਲਾ ਜਾ ਹਲਕਾ ਜਿਹਾ ਜ਼ੂਮ ਕਰ ਸੂ ਚਲ ਬਸ ਠੀਕ ਹੈ ਮੈਂ ਤਾਂ ਕੱਢ ਲੈਣਾ ਮਾਈਕ ਮੈਨੂੰ ਕੱਢ ਕੇ ਦੇ ਸੜ ਉੱਥੇ ਪਿੱਛੇ ਕੋਨੇ ਤੇ ਜਾ ਕੇ ਨਾ ਉਧਰ ਉੱਤਰ ਹਾਂ ਉੱਥੋਂ ਜਾ ਕੇ ਨਾ ਐਂ ਜੀ ਮਖਾਂਦਾ ਆ ਤੇ ਅੰਦਰ ਵੜ ਜਾ ਕਬੂਤਰਾਂ ਲਓ ਰਾਜ ਸਾਹਿਬ ਤੁਸੀਂ ਵੀ ਜਰਾ ਨਾਲ ਮੈਂ ਮੈਨੂੰ ਜੀ ਠੀਕ
ਕਬੂਤਰ ਕਰਕੇ ਉਹਨੂੰ ਇੱਕ ਇੱਕ ਛੱਡਦਾ ਜਾਣਾ ਵਾ ਕੈਮਰਾ ਬੰਦ ਹੀ ਕਰਨਾ ਇਹ ਕਿਹੜਾ ਕਬੂਤਰ ਹੈ ਜਨਾਬ ਇਹ ਚੌਪਦਾਰ ਕਬੂਤਰ ਹੈ ਠੀਕ ਹੋ ਗਿਆ ਅਕਸ਼ਾ ਚੱਕਰਵਾ ਕੰਦ ਲਾ ਮਾਸ਼ਾਅੱਲਾ ਠੀਕ ਹੈ ਜੀ ਛੱਡਦੇ ਇੱਥੇ ਛੱਡਦੇ ਮਾਸ਼ਾਅੱਲਾ ਜੀ ਸਾਡਾ ਕਬੂਤਰ ਸੁਲਤਾਨ ਹੈ ਪੰਜੇ ਪਰਾਵਾਂ ਜਿਹੜੀਆਂ ਨੇ ਸਾਢੇ ਛੇ ਤੋਂ ਪਾਰ ਬਿੜਦਾ ਰਿਹਾ ਪੌਣੇ ਸੱਤ ਵਜੇ ਤੱਕ ਵੀ ਬੈਠਾ ਤੇ ਮਾਸ਼ਾਅੱਲਾ ਇਹਨੇ ਬੜੀ ਅੱਛੀ ਪਰਫਾਰਮ ਕੀਤੀ ਹੈ ਜਨਾਬ ਸੁਲਤਾਨ ਜੀ ਇਹ ਸਾਡਾ ਤੀਸਰਾ ਕਬੂਤਰ ਹੈ ਬਾਵਾ ਡਬਲ ਮੋਰ ਵਾਲਾ ਠੀਕ ਹੈ ਡਬਲ ਮੋਰ ਲਾਈ ਹੋਈ ਸੀ ਮਾਸ਼ਾਅੱਲਾ ਨੇ ਵੀ ਬੜੀ ਅੱਛੀ ਪਰਫਾਰਮ ਦਿੱਤੀ ਜਨਾਬ ਠੀਕ ਹੈ ਔਰ ਇਹ ਸਵੇਰੇ 11 ਵਜੇ ਥੱਲੇ ਆ ਜਾਂਦਾ ਸੀ ਸ਼ਾਮ ਤੱਕ ਸਵੇਰੇ ਥੱਲੇ ਜਿਹੜਾ ਉੱਡਦਾ ਸੀ ਥੱਲੇ ਉੱਡਦਾ ਥੱਲੇ ਉੱਡਦਾ ਵਾਹ ਜੀ ਵਾਹ ਕਦੇ ਬੰਦ ਹੋ ਜਾਂਦਾ ਕਦੇ ਥੱਲੇ ਆ ਜਾਂਦਾ ਸਾਰਾ ਦਿਨ ਕਿਨੂੰ ਲੋਕ ਵੇਖਣ ਆਉਂਦੇ ਨੇ ਬੜੇ ਤਕਰੀਬਨ ਨਜ਼ਰ ਆਉਂਦਾ ਰਹਿੰਦਾ ਸੀ ਮਨ ਨਜ਼ਰ ਆਉਂਦਾ ਰਹਿੰਦਾ ਸੀ ਮਾਸ਼ਾਅੱਲਾ ਬੜੀ ਅੱਛੇ ਉਡਾ ਰਹੇ ਨੇ ਇਸ ਕਬੂਤਰ ਦੀ ਠੀਕ ਹੋ ਗਿਆ ਜ਼ਬਰਦਸਤ ਜੀ ਅੱਖ ਤਾਂ ਸ਼ੋਅ ਕਰੋ ਜੀ ਮਾਸ਼ਾਅੱਲਾ ਜੀ ਮਾਸ਼ਾਅੱਲਾ ਜੀ ਸਾਡਾ ਚੌਥਾ ਕਬੂਤਰ ਮੋਟਾ ਮੋਟਾ ਕਬੂਤਰ ਹਾਂਜੀ ਠੀਕ ਹੈ ਜੀ ਇਹ ਜੋ ਸਿਆਲਕੋਟ ਪਰ ਜੀ ਮਾਸ਼ਾਅੱਲਾ ਦੀਆਂ ਬਹੁਤ ਅੱਛੀਆਂ ਦੀਆਂ ਉਡਾਰਾਂ ਨੇ ਮਾਸ਼ਾਅੱਲਾ ਸਾਡਾ ਪੰਜਵਾਂ ਕਬੂਤਰ 42 ਨੰਬਰ ਠੀਕ ਹੈ ਜੀ ਪੰਜਵਾਂ 42 ਨੰਬਰ ਜੀ ਸਰ t
ਠੀਕ ਹੈ ਜੀ ਨਾ ਇਹ ਤਾਂ ਕੁੰਦੇ ਸ਼ੌਕ ਕਰੋ ਜੀ ਮਾਸ਼ਾਅੱਲਾ ਦੀ ਅੱਖ ਦਾ ਸ਼ੌਕ ਮਾਸ਼ਾਅੱਲਾ ਜੀ 134 ਨੰਬਰ ਸਾਡਾ ਕਬੂਤਰ ਬਹੁਤ ਅੱਛੀ ਪਰਫਾਰਮੈਂਸ ਹੈ ਜੀ ਕੁੰਦੇ ਸ਼ੌਕ ਕਰੋ ਸਾਡਾ ਸੱਤਵਾਂ ਕਬੂਤਰ ਜੀ ਪਾਗਲ ਪਾਗਲ ਕੀ ਹੋਈ ਜੀ ਪਰਫਾਰਮੈਂਸ ਜ਼ਿਆਦਾ ਹੈ ਜਾਂ ਬਹੁਤ ਅੱਛੀ ਪਰਫਾਰਮੈਂਸ ਹੈ ਜੀ ਠੀਕ ਹੈ ਮੈਂ ਕਿ ਪਾਗਲ ਆ ਉੱਡਦਾ ਹੀ ਰਹਿੰਦਾ ਸ਼ਾਮ ਨੂੰ ਪੈਂਦਾ ਵੀ ਉਹਦੀ ਵਜ੍ਹਾ ਤੋਂ ਤਾਂ ਨਾ ਪਾਗਲ ਹੋ ਗਿਆ ਠੀਕ ਹੋ ਗਿਆ ਪੰਜੇ ਦਿਨ ਹੀ ਨੇ ਜੀ ਬੈਠਾ ਮਾਸ਼ਾਅੱਲਾ ਕਬੂਤਰ ਸਾਡੇ ਸਾਰੇ ਨੇ ਜੀ ਬੈਠਾ ਨਾ ਪਾਗਲ ਹੈ ਲੇਕਿਨ ਉਹ ਜੀ ਸਿਆਣਾ ਹਾਂਜੀ ਬਹੁਤ ਸਿਆਣਾ ਅਗਰ ਨਾ ਪਾਗਲ ਰੱਖਿਆ ਲੇਕਿਨ ਜਾਨਵਰ ਸੀ ਕਬੂਤਰ ਜਿਹੜਾ ਸਿਆਣਾ ਬਿਲਕੁਲ ਮਾਸ਼ਾਅੱਲਾ ਜੀ ਅੱਖ ਨਾ ਪਾਗਲ ਹੈ ਜੀ ਜੀ ਮਾਸ਼ਾਅੱਲਾ ਜੀ ਸ਼ਗਿਰਦ ਨੇ ਸਾਡੇ ਜੈਲੇ ਸ਼ਗਿਰਦ ਜਨਾਬ ਇਧਰ ਸ਼ਾਕਰ ਮਲਕ ਸ਼ਾਕਰ ਬਗਵਾਲ ਤੋਂ ਠੀਕ ਹੈ ਜਨਾਬ ਸਰ ਬੜਾ ਅੱਛਾ ਸ਼ੌਕ ਬੜੀ ਅੱਛੀ ਪਰਫਾਰਮੈਂਸ ਰਹੀ ਇਹਨਾਂ ਦੀ ਛਾਤੀ ਵੀ ਇਹਨਾਂ ਵੀ